ਪੌੜੀ ਜੋ ਰਤੇ ਦੀਦਾਰ ਸਹੀ ਸੱਚ ਹਾਕ ਜਿਨੀ ਜਾਤਾ ਖਸਮ ਕਿਉ ਲੱਬੈ ਤਿਨਾ ਖਾਕ ਮਨ ਮੈਲਾ ਵਿਕਾਰ ਹੋਵੇ ਸੰਗ પાਕ ਦਿਸੈ ਸੱਚਾ ਮਹਿਲ ਖੁੱਲੈ ਪਰਮਤਾਕ ਜਿ ਸਹ ਦੇਖਾਲੇ ਮਹਿਲ ਤਿਸ ਨਾ ਮਿਲੈ ਤਾਕ ਮਨ ਤਨ ਹੋਏ ਨਿਹਾਲ ਬਿੰਦਕ ਨਦਰ ਚਾਕ ਨੌ ਨਿਦ ਨਾਮ ਨਿਧਾਨ ਗੁਰ ਕੈ ਸ਼ਬਦ ਲਾਗ ਤੇ ਸੈ ਮਿਲੇ ਸੰਤ ਖਾਕ ਮਸਤਕ ਜਿ ਸੈ ਪਾਗ ਸਲੋਕ ਮਹੱਲਾ ਪੰਜਵਾਂ ਹਰ ਨਾਖੀ ਕੋ ਸੱਚ ਵੈਣ ਸੁਣਾਈ ਜੋ ਤਉ ਕਰੇ ਉਧਾਰਨ ਸੁੰਦਰ ਬਚਨ ਤੁਮ ਸੁਣੋ ਛਬੀਲੀ ਫਿਰ ਤੇਡਾ ਮਨ ਸਾਧਾਰਨ ਦੁਰਜਨ ਸੇਤੀ ਨਿਹੋ ਰਚਾਇਓ ਦਸ ਵਿਖਾ ਮੈਂ ਕਾਰਨ ਊਣੀ ਨਹੀਂ ਚੂਣੀ ਨਹੀਂ ਨਹੀਂ ਕਿਸੈ ਵਹੂਣੀ ਪਿਰ ਚੈਲ ਚਬੀਲਾ ਛੱਡ ਗਵਾਇਓ ਦੁਰਮਤ ਕਰਮ ਮਹਿ ਹੂਣੀ ਨਾ ਹਾਂ ਬੁੱਲੀ ਨਾ ਹਾਂ ਚੁੱਕੀ ਨਾ ਮੈਂ ਨਾਹੀ ਦੁਸਾਰ ਜਿਤ ਹਾਂ ਲਾਈ ਤਿਤ ਹਾਂ ਲੱਗੀ ਤੂ ਸੁਣ ਸੱਚ ਸੰਦੇਸਾ ਸਾਈ ਸੁਹਾਗਣ ਸਾਈ ਭਾਗਣ ਜੈ ਪਿਰ ਕਿਰਪਾ ਤਾਰੀ ਪਿਰ ਔਗਣ ਤਿਸਕੇ ਸਭ ਗਵਾਏ ਗਲ ਸੇਤੀ ਲਾਇ ਸਵਾਰੀ ਕਰਮਹੀਣ ਧਨ ਕਰੈ ਬੇਨੰਤੀ ਕਦ ਨਾਨਕ ਆਵੈ ਵਾਰੀ ਸਭ ਸੁਹਾਗਣ ਮਾਣ ਹੈ ਰਲੀਆਂ ਇੱਕ ਦੇਵ ਹੋ ਰਾਤ ਮੁਰਾਰੀ ਮਹੱਲਾ ਪੰਜਵਾਂ ਕਾਹੇ ਮਨ ਤੂੰ ਡੋਲਤਾ ਹਰ ਮਨਸਾ ਪੂਰਨ ਹਾਰ ਸਤਗੁਰ ਪੁਰਖ ਤੇ ਆਏ ਤੂੰ ਸਭ ਦੁੱਖ ਵਿਸਾਰਨ ਹਾਰ ਹਰ ਨਾਮ ਆਰਾਦ ਮਨ ਸਭ ਕਿਲ ਵਿਖ ਜਾਹੇ ਵਿਕਾਰ ਜਿਨ ਕਉ ਪੁਰਬ ਲਿਖਿਆ ਤੈਨ ਰੰਗ ਲੱਗਾ ਨਿਰੰਕਾਰ ਓਨੀ ਛੱਡਿਆ ਮਾਇਆ ਸਵਾਵੜਾ ਤਨ ਸੰਚਿਆ ਨਾਮ ਅਪਾਰ ਅੱਠੇ ਪਹਿਰ ਇੱਕ ਤੈ ਲੈਵੈ ਮਨ ਨੇਨ ਹੁਕਮ ਅਪਾਰ ਜਨ ਨਾਨਕ ਮੰਗੈ ਦਾਨ ਇੱਕ ਦੇਹੋ ਦਰਸ ਪਿਆਰ ਪੌੜੀ ਜਿਸ ਤੂੰ ਆਵਹਿ ਚਿੱਤ ਤਿਸਨੂੰ ਸਦਾ ਸੁਖ ਜਿਸ ਤੂੰ ਆਵਹਿ ਚਿੱਤ ਤਿਸ ਜਮ ਨਾਹੇ ਦੁਖ ਜਿਸ ਤੂੰ ਆਵਹਿ ਚਿੱਤ ਤਿਸ ਕੇ ਕਾੜਿਆ ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ ਜਿਸ ਤੂੰ ਆਵਹਿ ਚਿਤ ਸੋ ਪਰਵਾਣ ਜਨ ਜਿਸ ਤੂੰ ਆਵਹਿ ਚਿਤ ਬਹੁਤਾ ਤਿਸ ਤਨ ਜਿਸ ਤੂੰ ਆਵਹਿ ਚਿਤ ਸੋ ਵੱਡ ਪਰਵਾਰਿਆ ਜਿਸ ਤੂੰ ਆਵਹਿ ਚਿਤ ਤਿਨ ਕੁੱਲ ਉਧਾਰਿਆ ਸਲੋਕ ਮਹੱਲਾ 5 ਅੰਦਰੋਂ ਅੰਨਾ 12ੋਂ ਅੰਨਾ ਕੂੜੀ ਕੂੜੀ ਗਾਵੇ ਦੇਹੀ ਧੋਵੇ ਚੱਕਰ ਬਣਾਏ ਮਾਇਆ ਨੂੰ ਬਹੁਤ ਆਵੇ ਅੰਦਰ ਮਹਿਲ ਨਾ ਉਤਰੈ ਹਉ ਮੈਂ ਫਿਰ ਫਿਰ ਆਵੇ ਜਾਵੇ ਨੀਂਦ ਵਿਆਪਿਆ ਕਾਮ ਸੰਤਾਪਿਆ ਮੁਖੋਂ ਹਰ ਹਰ ਕਹਾਵੇ ਬੈਸਨੋ ਨਾਮ ਕਰਮ ਹਉ ਜੁਗਤਾ ਤੋ ਕੁੱਟੇ ਕਿਆ ਫਲ ਪਾਵੈ ਹੰਸਾਂ ਵਿੱਚ ਬੈਠਾ ਬਾਗ ਨਾ ਬਣਈ ਨਿਤ ਬੈਠਾ ਮੱਛੀ ਨੂੰ ਤਾਰ ਲਾਵੇਂ ਜਾਂ ਹੰਸ ਸਭਾ ਵਿਚਾਰ ਕਰ ਦੇਖਣ ਤਾਂ ਬੱਗਾ ਨਾਲ ਜੋੜ ਕਦੇ ਨਾ ਆਵੇਂ ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਜਾਵੇਂ ਉੱਡ ਰਿਆ ਵਿਚਾਰਾ ਬਗੁਲਾ ਮਤ ਹੋਵੇ ਮੰਜ ਲਖਾਵੇ ਜਿਤ ਕੋ ਲਾਇਆ ਤਿਤਹੀ ਲਾਗਾ ਕਿਸ ਦੋਸ ਦਿੱਚੈ ਜਾਂ ਹਰ ਏ ਵਾਪਾਵੈ ਸਤ ਗੁਰ ਸਰਵਰ ਰਤਨੀ ਭਰਪੂਰੇ ਜਿਸ ਪ੍ਰਾਪਤ ਸੋ ਪਾਵੈ ਸਿੱਖ ਹੰਸ ਸਰਵਰ ਇਕੱਠੇ ਹੋਏ ਸਤ ਗੁਰ ਕੈ ਹੁਕਮ ਆਵੈ ਰਤਨ ਪਦਾਰਥ ਮਾਨਕ ਸਰਵਰ ਭਰਪੂਰੇ ਖਾਏ ਖਰਚ ਰਹੇ ਟੋਟ ਨਾ ਆਵੈ ਸਰਵਰ ਹੰਸ ਦੂਰ ਨਾ ਹੋਈ ਕਰਤੇ ਏਵੈ ਪਾਵੈ ਜਨ ਨਾਨਕ ਜਿਸ ਦਾ ਮਸਤਕ ਭਾਗ ਤੁਰ ਲਿਖਿਆ ਸੋ ਸਿੱਖ ਗੁਰੂ ਪਹਿ ਆਵੈ ਆਪ ਤਰਿਆ ਕੋ ਟੰਬ ਸਭ ਤਾਰੇ ਸਭਾ ਸ੍ਰਿਸ਼ਟ ਛਡਾਵੇ ਮਹੱਲਾ ਪੰਜਵਾਂ ਪੰਡਿਤ ਅਖਾਏ ਬਹੁਤੀ ਰਾਹੀ ਕੋੜੜ ਮੋਠ ਜਨੇਹਾ ਅੰਦਰ ਮੋਹ ਨਿਤ ਭਰਮ ਵਿਆਪਿਆ ਤਿਸਤਸ ਨਾਹੀ ਦੇਹਾ ਕੂੜੀ ਆਵੈ ਕੂੜੀ ਜਾਵੇ ਮਾਇਆ ਕੀ ਨਿਤ ਜੋਹਾ ਸੱਚ ਕਹੈ ਤਾਂ ਛੋਹ ਆਵੈ ਅੰਤਰ ਬਹੁਤਾਰੁਹਾ ਵਿਆਪਿਆ ਦੁਰਮਤ ਬੁੱਧ ਕਮੂੜਾ ਮਨ ਲਾਗਾ ਤਿਸਮੋਹਾ ਠੱਗੈ ਸੇਤੀ ਠੱਗ ਰੜਿਆ ਆਇਆ ਸਾਥ ਪੀ ਇੱਕੋ ਜਿਹਾ ਸਤਗੁਰ ਸਰਾਫ ਨਦਰੀ ਵਿੱਚ ਦੋ ਕੱਢੈ ਤਾਂ ਉਗੜ ਆਇਆ ਲੋਹਾ ਬਹੁ ਤੇਰੀ ਥਾਈ ਰੜਾਏ ਰਲਾਏ ਦਿੱਤਾ ਉਗੜਿਆ ਪੜਦਾ ਅੱਗੇ ਆਏ ਖਲੋਹਾ ਸਤਗੁਰ ਕੀ ਜੇ ਸਰਣੀ ਆਵੇ ਫਿਰ ਮੰਡੂਰ ਹੋ ਕੰਚਨ ਹੋਹਾ ਸਤ ਗੁਰ ਨਿਰਵੈਰ ਪੁੱਤਰ ਸਤਰ ਸਮਾਨੇ ਔਗਣ ਕਟੇ ਕਰੇ ਸੁਧ ਦੇਹਾ ਨਾਨਕ ਜਿਸ ਤੁਰਮਸਤਕ ਹੋਵੈ ਲਿਖਿਆ ਤਿਸ ਸਤ ਗੁਰ ਨਾਲ ਸਨੇਹਾ ਅੰਮ੍ਰਿਤ ਬਾਣੀ ਸਤ ਗੁਰ ਪੂਰੇ ਕੀ ਜਿਸ ਕਿਰਪਾਲ ਹੋਵੈ ਤਿਸ ਰਿਦੈ ਵਸਿਹਾ ਆਵਣ ਜਾਣਾ ਤਿਸ ਕਾ ਕਟਿਐ ਸਦਾ ਸਦਾ ਸੁਖ ਹੋਹਾ ਪੌੜੀਂ ਜੋ ਤੁਧ ਭਾਣਾ ਜੰਤ ਸੋ ਤੁਧ ਬੁਝਈ ਜੋ ਤੁਧ ਭਾਣਾ ਜੰਤ ਸੋ ਦਰਗਹਿ ਸਿਜਈ ਜਿਸਨੋ ਤੇਰੀ ਨਦਰ ਹਉ ਮੈਂ ਤਿਸ ਗਈ ਜਿਸਨੋ ਤੂੰ ਸੰਤੁਸ਼ਟ ਕਲਮਲ ਤਿਸਖਈ ਜਿਸ ਕੈ ਸੁਆਮੀ ਵੱਲ ਨਿਰਪਉ ਸੋ ਪਈ ਜਿਸਨੋ ਤੂੰ ਕਿਰਪਾਲ ਸੱਚਾ ਸੋ ਥਈ ਜਿਸਨੋ ਤੇਰੀ ਬਿਆ ਨਾ ਪੋਹੈ ਅਗਨਈ ਤਿਸਨੋ ਸਦਾ ਦਇਆਲ ਜੇ ਨ ਗੁਰ ਤੇ ਮਤ ਲਈ ਸਹ ਲੋਕ ਮਹੰਲਾ ਪੰਜਵਾ ਕਰ ਕਿਰਪਾ ਕਿਰਪਾਲ ਆਪੇ ਬਖਸ ਲੈ ਸਦਾ ਸਦਾ ਜਪੀ ਤੇਰਾ ਹਾ ਨਾਮ ਸਤ ਗੁਰ ਪਾਏ ਪੈ ਮਨ ਤਨ ਅੰਤਰ ਵਸ ਦੁਖਾ ਨਾਸ ਹੋਏ ਹੱਥ ਦੇ ਆਪ ਰੱਖ ਵਿਆਪੇ ਪਹੋ ਨਾ ਕੋਏ ਗੁਣ ਗਾਵਾਂ ਦਿਨ ਰਹਿਣ ਇਹ ਤੈ ਕਮ ਲਾਏ ਸੰਤ ਜਨਾ ਕੈ ਸੰਗ ਹੋ ਮੈਂ ਰੋਗ ਜਾਏ ਸਰਬ ਨਿਰੰਤਰ ਖਸਮ ਏਕੋ ਰਬ ਰਹਾ ਗੁਰ ਪ੍ਰਸਾਦੀ ਸਚ ਸਚੋ ਸਚ ਲਹਿਆ ਦਇਆ ਕਰੋ ਦਇਾਲ ਆਪਣੀ ਸਿਫਤ ਦੇਹੋ ਦਰਸ਼ਨ ਦੇਖ ਨਿਹਾਲ ਨਾਨਕ ਪ੍ਰੀਤ ਇਹ ਮਹਲਾ ਪੰਜਵਾਂ ਏਕੋ ਜਪਿਐ ਮਨ ਮਾਹੇ ਇਕ ਸ ਕੀ ਸਰਣਾਏ ਇਕ ਸਿਓ ਕਰ ਪਰਹੜੀ ਦੂਜੀ ਨਾਹੀ ਜਾਏ ਇਕੋ ਦਾਤਾ ਮੰਗੀਐ ਸਭ ਕਿਛ ਪੱਲੇ ਪਾਈ ਮਨ ਤਨ ਸਾਸ ਗਿਰਾਸ ਪ੍ਰਭ ਇਕੋ ਇਕ ਧਿਆਏ ਅੰਮ੍ਰਿਤ ਨਾਮ ਨਿਧਾਨ ਸਚ ਗੁਰਮੁਖ ਪਾਇਆ ਜਾਏ ਵਡਭਾਗੀ ਤੇ ਸੰਤ ਜਨ ਜਿਨ ਮਨਮ ਉੱਠਾ ਆਏ ਜਲਥਲ ਮਹੀਲ ਰਵ ਰਹਿਆ ਦੂਜਾ ਕੋਈ ਨਾਹੇ ਨਾਮ ਧਿਆਈ ਨਾਮ ਉਚਰਾ ਨਾਨਕ ਖਸਮਰ ਜਾਏ ਪੌਣੀ ਜਿਸਨੋਂ ਤੂ ਰਖਵਾਲਾ ਮਾਰੇ ਤਿਸ ਕੌਣ ਜਿਸਨੋਂ ਤੂ ਰਖਵਾਲਾ ਜਿਤਾ ਤਿਨ ਐ ਭੈਣ ਜਿਸਨੋਂ ਤੇਰਾ ਅੰਗ ਤਿਸ ਮੁਖ ਉਜਲਾ ਜਿਸਨੋਂ ਤੇਰਾ ਅੰਗ ਸੋ ਨਿਰਮਲੀ ਹੂ ਨਿਰਮਲਾ ਜਿਸਨੋਂ ਤੇਰੀ ਨਦਰ ਨਾ ਲੇਖਾ ਪੁੱਛੀਐ ਜਿਸਨੋਂ ਤੇਰੀ ਖੁਸ਼ੀ ਤਿਨ ਨਾਉ ਨਿੱਧ ਪੁੱੰਚੀਐ ਜਿਸਨੋ ਤੂੰ ਪ੍ਰਭ ਵੱਲ ਤਿਸ ਕਿਆ ਮੋਹ ਸੰਦਗੀ ਜਿਸਨੋ ਤੇਰੀ ਮਿਹਰ ਸੋ ਤੇਰੀ ਬੰਦਗੀ ਸਲੋਕ ਮਹੱਲਾ ਪੰਜਵਾਂ ਹੋ ਹੋ ਕਿਰਪਾਲ ਸੁਆਮੀ ਮੇਰੇ ਸੰਤਾਂ ਸੰਗ ਵਿਹਾਵੇ ਤੁਧੋ ਭੁੱਲੇ ਸੇ ਜਮ ਜਮ ਮਰਦੇ ਤਿਨ ਕਦੇ ਨਾ ਝੁੱਕਣ ਹਾਵੇ ਮਹੱਲਾ ਪੰਜਵਾਂ ਸਤਗੁਰ ਸਿਮਰਹੁ ਆਪਣਾ ਘਟ ਆਵ ਘਟ ਘਟ ਘਾਟ ਹਰ ਹਰ ਨਾਮ ਜਪੰਤਿਆਂ ਕੋਈ ਨ ਬੰਦਾ ਵਾਟ ਪੌੜੀ ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾ ਹੈ ਉਥੈ ਤੇਰੀ ਰੱਖ ਅਗਨੀ ਉਦਰ ਮਾਹੇ ਸੁਣ ਕਹਿ ਜਮਕੇ ਦੂਤ ਨਾਏ ਤੇ ਰਹਿ ਛੱਡ ਜਾਹੇ ਪਉ ਜਲ ਬਖਮਸ ਗਾਹੋ ਗੁਰ ਸਬਦੀ ਪਾਰ ਪਾਹੇ ਜਿਨ ਕਉ ਲਗੀ ਪਿਆਸ ਅੰਮ੍ਰਿਤ ਸੇ ਖਾਹੇ ਕਲ ਮਹਿ ਇਹੋ ਪੁਨ ਗੁਣ ਗੋਵਿੰਦ ਗਾਹੇ ਸਭ ਸਾਨੋ ਕਿਰਪਾਲ ਸਮਾਲੇ ਸਾਹਿ ਸਾਹਿ ਬਿਰਥਾ ਕੋਈ ਨ ਜਾਏ ਜੇ ਆਵੈ ਤੁਧ ਆਹੇ ਸਲੋਕ ਮਹੱਲਾ ਪੰਜਵੰ ਦੂਜਾ ਤੇ ਸੁਨਾਹ ਬੁਝਾਏ ਹੋ ਪਾਰ ਬ੍ਰਹਮ ਨਾਮ ਦੇਹੋ ਆਧਾਰ ਅਗਮ ਅਗੋਚਰ ਸਾਹਿਬੋ ਸਮਰੱਥ ਸੱਚ ਦਾ ਤਾਰ ਤੂੰ ਨਹਿਚਲ ਨਿਰਵੈਰ ਸੱਚ ਸਚਾ ਤੁਧ ਦਰਬਾਰ ਕੀਮਤ ਕਹਿਣ ਨਾ ਜਾਈਐ ਅੰਤ ਨਾ ਪਾਰਾ ਵਾਰ ਪ੍ਰਭ ਛੋੜ ਹੋਰ ਜੇ ਮੰਗਣਾ ਸਭ ਵਿਖਿਆ ਰਸ ਛਾਰ ਸੇਹੀ ਸੁਖੀਏ ਸੱਚ ਸਹਾ ਸੇ ਜਿਨ ਸੱਚਾ ਬਿਵਹਾਰ ਜਿਨਾਂ ਲੱਗੀ ਪ੍ਰੀਤ ਪ੍ਰਭ ਨਾਮ ਸਹਿਜ ਸੁਖ ਸਾਰ ਨਾਨਕ ਇੱਕ ਆਰਾ ਦੇ ਸੰਤਨ ਅਰੇ ਨਾਰ ਮਹੱਲਾ ਪੰਜਵਾਂ ਅਨੰਦ ਸੁਖ ਵਿਸਰਾਮ ਨਿਤ ਹਰ ਕਾ ਕੀਰਤਨ ਗਾਏ ਅਵਰ ਸਿਆਣ ਪਛਾੜ ਦੇਹ ਨਾਨਕ ਉਦਰਸ ਨਾਏ ਪੌਣੀ ਨਾ ਤੂੰ ਆਵੈ ਵਸ ਬਹੁਤ ਕਿਣਾਵਣੇ ਨਾ ਤੂੰ ਆਵੈ ਵਸ ਬੇਦ ਪੜਾਵਣੇ ਨਾ ਤੂੰ ਆਵੈ ਵਸ ਤੀਰਥ ਨਾਈਐ ਨਾ ਤੂੰ ਆਵੈ ਵਸ ਧਰਤੀ ਧਾਈਐ ਨਾ ਤੂੰ ਆਵੈ ਵਸ ਕਿਤੈ ਸਿਆਣ ਪੈ ਨਾ ਤੂੰ ਆਵੈ ਵਸ ਬਹੁਤ ਆਦਾਨ ਦੇ ਸਭ ਕੋ ਤੇਰੇ ਵਸ ਅਗਮਾ ਗੋਚਰਾ ਤੂੰ ਭਗਤਾਂ ਕਹਿ ਵਸ ਭਗਤਾਂ ਤਾਂ ਆਣ ਤੇਰਾ ਸਲੋਕ ਮਹਲਾ ਪੰਜਵਾਂ ਆਪੇ ਵੈਦ ਆਪ ਨਰਾਇਣ ਇਹੇ ਵੈਦ ਜੀ ਕਾ ਦੁਖ ਲਾਇਣ ਗੁਰ ਕਾ ਸ਼ਬਦ ਅੰਮ੍ਰਿਤ ਰਸ ਖਾਇਣ ਨਾਨਕ ਜਿਸ ਮਨ ਵਸੈ ਤਿਸਕੇ ਸਭ ਦੁਖ ਮਿਟਾਇਣ ਮਹਲਾ ਪੰਜਵਾਂ ਹੁਕਮ ਉੱਛਲੈ ਹੁਕਮੇ ਰਹਿ ਹੁਕਮੇ ਦੁਖ ਸੁਖ ਸਮ ਕਰ ਸਹਿ ਹੁਕਮੇ ਨਾਮ ਜਪੈ ਦਿਨ ਰਾਤ ਨਾਨਕ ਜਿਸਨੋ ਹੋਵੈ ਦਾਤ ਹੁਕਮ ਰਹਿ ਹੁਕਮੇ ਹੀ ਜੀਵੈ ਹੁਕਮੇ ਨਾਨਾ ਵੱਡਾ ਥੀਵੈ ਹੁਕਮੇ ਸੋਗ ਹਰਖ ਆਨੰਦ ਹੁਕਮੇ ਜਪੈ ਨਿਰੋਧਰ ਗੁਰਮੰਤ ਹੁਕਮੇ ਆਵਣ ਜਾਣ ਰਹਾਏ ਨਾਨਕ ਜੋ ਜਾ ਕੋ ਭਗਤੀ ਲਾਏ ਪਉੜੀ ਹਉ ਤਿਸ ਢਾਡੀ ਕੁਰਬਾਨ ਜੇ ਤੇਰਾ ਸੇਵਦਾਰ ਹਉ ਤਿਸ ਢਾਡੀ ਬਲਿਹਾਰ ਜੇ ਗਾਵੈ ਗੁਣ ਅਪਾਰ ਸੋ ਢਾਡੀ ਧਨ ਧਨ ਜਿਸ ਲੋੜੇ ਨਿਰੰਕਾਰ ਸੋ ਢਾਡੀ ਭਾਗਠ ਜਿਸ ਸੱਚਾ ਦੁਆਰਬਾਰ ਉਹ ਢਾਡੀ ਤੁਦ ਤੇ ਆਏ ਕਲਾਣੇ ਦਿਨ ਰਹਿਨਾਰ ਮੰਗੇ ਅੰਮ੍ਰਿਤ ਨਾਮ ਨਾ ਆਵੇ ਕਦੇ ਹਾਰ ਕੱਪੜ ਭੋਗ ਸੱਚ ਰਹਦਾ ਲਿਵੈ ਤਾਰ ਸੋ ਢਾਡੀ ਗੁਣਵੰਤ ਜਿਸ ਨੂੰ ਪ੍ਰਭ ਪਿਆਰ ਸੋ ਲੋਕ ਮਹੱਲਾ ਪੰਜਵੰ ਅੰਮ੍ਰਿਤ ਬਾਣੀ ਅਮਿਉ ਰਸ ਅੰਮ੍ਰਿਤ ਹਰ ਕਾ ਦਾਓ ਮਨ ਤਨ ਹਿਰਦਾ ਸਿਮਰ ਹਰ ਆਠ ਪਹਿਰ ਗੁਣ ਗਾਓ ਉਪਦੇਸ਼ ਸੁਣੋ ਤੁਮ ਗੁਰ ਸਿੱਖ ਹੋ ਸੱਚਾ ਇਹ ਸਵਾਉ ਜਨਮ ਪਦਾਰਥ ਸਫਲ ਹੋਏ ਮਨ ਮਹਿ ਲਾਏ ਹੋ ਪਾਉ ਸੁਖ ਸਹਿਜ ਆਨੰਦ ਕਣਾ ਪ੍ਰਭ ਜਪਤਿਆਂ ਦੁਖ ਜਾਏ ਨਾਨਕ ਨਾਮ ਜਪਤ ਸੁਖ ਉਪਜੈ ਦਰਗਹ ਪਾਈਆ ਥਾਉ ਮਹੱਲਾ ਪੰਜਵਾਂ ਨਾਨਕ ਨਾਮ ਧਿਆਈਐ ਗੁਰਪੂਰਾ ਮਤ ਦੇ ਪਾਣ ਜਪ ਤਪ ਸੰਜਮੋ ਪਾਣ ਹੀ ਕੱਢ ਲੈ ਪਾਣ ਜੂਣ ਪਵਾਈਐ ਪਾਣਾ ਬਖਸ਼ ਕਰੇ ਪਾਣਾ ਦੁੱਖ ਸੁਖ ਭੋਗੀਐ ਪਾਣਾ ਕਰਮ ਕਰੇ ਪਾਣਾ ਮਿੱਟੀ ਸਾਜ ਕੈ ਪਾਣਾ ਜੋਤ ਤਰੇ ਪਾਣਾ ਭੋਗ ਭੁਗਾਇੰਦਾ ਪਾਣਾ ਮਨਹਿ ਕਰੇ ਪਾਣਾ ਨਰਕ ਸੁਰਗ ਔਤਾਰੇ ਪਾਣਾ ਧਰਨ ਪਰੇ ਪਾਣਾ ਹੀ ਜਿਸ ਭਗਤੀ ਲਾਏ ਨਾਨਕ ਵਿਰਲੇ ਹੈ ਪੌੜੀ ਵਡਿਆਈ ਸੱਚੇ ਨਾਮ ਕੀ ਹਉ ਜੀਵਾ ਸੁਣ ਸੁਣੇ ਪਸੂ ਪ੍ਰੇਤ ਅਗਿਆਨ ਉਧਾਰੇ ਇੱਕ ਖਣੇ ਦਿਨ ਸਰੈਣ ਤੇਰਾ ਨਾਉ ਸਦਾ ਸਦ ਜਾਪੀਐ ਤ੍ਰਿਸ਼ਨਾ ਭੁਖ ਵਿਕਰਾਲ ਨਾਏ ਤੇਰਾ ਤਰਾਪੀਐ ਰੋਗ ਸੋਗ ਦੁਖ ਵੰਜੈ ਜਿਸ ਨਾਉ ਮਨ ਵਸੈ ਤਿਸਹਿ ਪ੍ਰਾਪਤ ਲਾਲ ਜੋ ਗੁਰ ਸਬਦ ਦੀ ਰਸੈ ਖੰਡ ਬ੍ਰਹਮੰਡ ਬੇਅੰਤ ਉਧਾਰਨ ਹਾਰਿਆ ਤੇਰੀ ਸੋਬਾ ਤੁਦ ਸੱਚੇ ਮੇਰੇ ਪਿਆਰਿਆ ਸੋ ਲੋਕ ਮਹੱਲਾ ਪੰਜਵਾ ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ ਰੰਗ ਕੁਸੁੰਬੈ ਪੁੱਲੀ ਤੋ ਸੱਜਣ ਕੀ ਮੈਂ ਕੀ ਮਨਾ ਪਉਦੀ ਹਉ ਤੁਦ ਬਿਨ ਅਡ ਨਾ ਲਹਿਦੀ ਮਹੱਲਾ ਪੰਜਵਾ ਸਾਸਵੇ ਰਾਹਿਣ ਨਾਨਕ ਜੀਓ ਸਸੁਰਾਵਾਦੀ ਜੇਠੋ ਪਉ ਪਲੂ ਹੈ ਹੱਬੇ ਪਸ ਪੁਣੇ ਦੇ ਵਤਨ ਜਾ ਮੈਂ ਸੱਜਣ ਤੂੰ ਹੈ ਪੌੜੀ ਜਿਸ ਤੂੰ ਉਠਾ ਚਿਤ ਤਿਸ ਦਰਦ ਨਿਵਾਰਣੋ ਜਿਸ ਤੂੰ ਉਠਾ ਚਿਤ ਤਿਸ ਕਦੇ ਨ ਹਾਰਣੋ ਜਿਸ ਮਿਲਿਆ ਪੂਰਾ ਗੁਰੂ ਸੋ ਸਰ ਪਰਤਾਰਣੋ ਜਿਸਨੋ ਲਾਹੇ ਸੱਚ ਤਿਸ ਸੱਚ ਸੰਭਾਲਣੋ ਜਿਸ ਆਇਆ ਹੱਥ નિਧਾਨ ਸੋ ਰਹਿ ਆਪ ਹਲਣੋ ਜਿਸਨੋ ਇੱਕੋ ਰੰਗ ਭਗਤ ਸੋ ਜਾਣਣੋ ਉਹੋ ਸਬਨਾ ਕੀ ਰੇਣ ਬਿਰਹੀ ਚਾਰਣੋ ਸਭ ਤੇਰੇ ਚੋਜ ਵਿਡਾਨ ਸਭ ਤੇਰਾ ਕਾਰਣੋ ਸਲੋਕ ਮਹੱਲਾ ਪੰਜਵਾਂ ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵਜਾਈ ਛੋੜਿਆ ਹੱਬ ਕਿਛ ਤਿਆਗੀ ਹੱਬੇ ਸਾ ਕੁੜਾਵੇ ਡਿਠੇ ਤੋ ਪੱਲੈ ਤੜੈ ਲਾਗੀ ਮਹੱਲਾ ਪੰਜਵਾਂ ਫਿਰਦੀ ਫਿਰਦੀ ਨਾਨਕ ਜੀਓ ਹੌ ਫਾਵੀ ਥੀ ਬਹੁਤ ਦਿਸਾਵਰ ਪੰਦਾ ਤਾਂ ਹੌ ਸੁਖ ਸੁਖਾਲੀ ਸੁੱਤੀ ਜਾ ਗੁਰੂ ਮਿਲ ਸੱਜਣ ਮੈਂ ਲੱਦਾ ਪੌੜੀ ਸੱਬੇ ਦੁੱਖ ਸੰਤਾਪ ਜਾਂ ਤੁਦਹੋ ਭੁੱਲੀ ਐ ਜੇ ਕੀਚਨ ਲੱਖ ਉਪਾਅ ਤਾਂ ਕਹੀਂ ਨਾ ਖੁੱਲੀ ਐ ਜਿਸਨੋ ਵਿਸਰੈ ਨਾਉ ਸੋਨੇ ਤਨ ਕਾਂਢੀ ਐ ਜਿਸਨੋ ਵਿਸਰੈ ਨਾਉ ਸੋ ਜੁਨੀ ਹਾਂਢੀ ਐ ਜਿਸ ਖਸਮਣਾ ਆਵੈ ਚਿਤ ਤਿਸ ਜਮ ਡੰਡ ਦੇ ਜਿਸ ਖਸਮਣਾ ਆਵੀ ਚਿਤ ਰੋਗੀ ਸੇ ਗਣੇ ਜਿਸ ਖਸਮਣਾ ਆਵੀ ਚਿਤ ਸੋ ਖਰੋ ਅਹੰਕਾਰਿਆ ਸੋਈ ਦੁਹੇ ਲਾ ਜਗ ਜਿਨ ਨਾਉ ਵਿਸਾਰਿਆ ਸਹ ਲੋਕ ਮਹੱਲਾ ਪੰਜਵੰ ਤੈਡੀ ਬੰਦਸ ਮੈਂ ਕੋਈ ਨਾ ਡਿਠਾ ਤੂੰ ਨਾਨਕ ਮਣ ਪਹਾਣਾ ਘੂਲ ਕੁਮਾਈ ਤੇ ਸમિતਰ ਵਿੱਚੋ ਲੈ ਜੈ ਮਿਲਕੰਤ ਪਛਾਣਾ ਮਹੱਲਾ ਪੰਜਵਾਂ ਪਾਵ ਸੁਹਾਵੇ ਜਾਂ ਤਉ ਥਿਰ ਜੁਲ ਦੇ ਸੀਸ ਸੁਹਾਵਾ ਚਰਣੀ ਮੁਖ ਸੁਹਾਵਾ ਜਾਂ ਤਉ ਜਸ ਗਾਵੇ ਜਿਉ ਪਿਆ ਤਉ ਸਰਣੀ ਪੌਣੀ ਮਿਲ ਨਾਰੀ ਸਤ ਸੰਗ ਮੰਗਲ ਗਾਵੀਆ ਕਰ ਕਾ ਹੋਆ ਬੰਧਾਨ ਬਹੁੜ ਨਾ ਤਾਵੀਆ ਬਿੰਠੀ ਦੁਰਮਤ ਦੁਰਤ ਸੋਏ ਕੁੜਾਵੀਆ ਸੀਲਵੰਤ ਪ੍ਰਧਾਨ ਰਿਦਾ ਸਚਾਵੀਆ ਅੰਤਰ ਬਾਹਰ ਇੱਕ ਇੱਕ ਰਿਤਾਵੀਆ ਮਨ ਦਰਸ਼ਨ ਕੀ ਪਿਆਸ ਚਰਨ ਦਸਾਵੀਆ ਸੋਬਾ ਬਣੀ ਸੀਗਾਰ ਖਸਮ ਜਾਂ 라ਵੀਆ ਮਿਲਿਆ ਆਏ ਸੰਜੋਗ ਜਾਂ ਤਿਸ ਭਾਵੀਆ ਸਲੋਕ ਮਹੱਲਾ ਪੰਜਵਾਂ ਹਾਬ ਗੁਣ ਤਹਡੇ ਨਾਨਕ ਜੀਓ ਮੈਂ ਕੁੱਥੀਏ ਮੈਂ ਨਿਰਗੁਣ ਤੇ ਕਿਆ ਹੋਵੈ ਤੋ ਜੀਵੜ ਦਾ ਤਾਰਨਾ ਕੋਈ ਜਾਚਕ ਸਦਾ ਜਾਚੋਵੈ ਮਹੱਲਾ ਪੰਜਵਾਂ ਦੇਹ ਛ ਜੰਦੜੀ ਊਣ ਮਚੂਣਾ ਗੁਰਸੱਜਣ ਜੀਓ ਤਰਹਾਇਆ ਹੱਬੇ ਸੁਖ ਸੁਹੇਲੜਾ ਸੁਤਾ ਜਿਤਾ ਜਗ ਸਬਾਇਆ ਪੌੜੀ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸਾਹ ਪਾਤ ਸਾਹੋ ਨਿਹਚਲ ਚੌਰ ਛਤ ਜੋ ਭਾਵੈ ਪਾਰ ਬ੍ਰਹਮ ਸੋਈ ਸਚ ਨਿਆਉ ਜੇ ਭਾਵੈ ਪਾਰ ਬ੍ਰਹਮ ਨਿ ਥਾਵੇ ਮਿਲੈ ਥਾਉ ਜੋ ਕੀ ਨੀ ਕਰਤਾਰ ਸਾਈ ਪੜੀ ਗੱਲ ਜਿਨੀ ਪਛਾਤਾ ਖਸਮ ਸੇ ਦਰਗਾਹ ਮਲ ਸਹੀ ਤੇਰਾ ਫੁਰਮਾਨ ਕਿਨਾ ਨਾ ਫੇਰੀਐ ਕਾਰਣ ਕਰਨ ਕਰੀਮ ਕੁਦਰਤ ਤੇਰੀ ਐ ਸਲੋਕ ਮਹੱਲਾ ਪੰਜਵਾਂ ਸੋਏ ਸੁਨੰਦੜੀ ਮੇਰਾ ਮਨ ਤਣ ਮੋਲਾ ਨਾਮ ਜਪੰਧੜੀ ਲਾਲੀ ਪੰਦ ਜੁਲੰਦੜੀ ਮੇਰਾ ਅੰਦਰ ਠੰਡਾ ਗੁਰਦਰਸ਼ਨ ਦੇਖ ਨਿਹਾਲੀ ਮਹੱਲਾ ਪੰਜਵਾਂ ਹੱਥ ਮੰਜਾਹੂ ਮਹਿਮਾਨ ਕਲਦਾ ਮੋਲਣਾ ਕਿਦਾ ਮੈ ਕੂ ਸਤਗੁਰ ਦਿੱਤਾ ਟੂਂਡ ਵਝਾਈ ਥਿਆ ਥਤਾ ਜਨਮ ਪਦਾਰਥ ਨਾਨਕ ਜਿੱਤਾ ਪੌੜੀ ਜਿਸ ਕਹਿ ਮਸਤ ਕਰਮ ਹੋਏ ਸੋ ਸੇਵਾ ਲਾਗਾ ਜਿਸ ਗੁਰ ਮਿਲ ਕਮਲ ਪ੍ਰਗਾਸਿਆ ਸੋ ਅਨੰਦਿਨ ਜਾਗਾ ਲੱਗਾ ਰੰਗ ਚਰਨਾਰਬਿੰਦ ਸਭ ਪ੍ਰਮਪਉ ਭਾਗਾ ਆਤਮ ਜਿੱਤਾ ਗੁਰਮਤੀ ਆਗੰਜਿਤ ਪਾਗਾ ਜਿਸ ਹੈ ਤੇ ਆਇਆ ਪਾਰ ਬ੍ਰਹਮ ਸੋ ਕਲ ਮਹਤਾਗਾ ਸਾਧੂ ਸੰਗਤ ਨਿਰਮਲਾ ਆਠ ਸੱਠ ਮਜਨਾਗਾ ਜਿਸ ਪ੍ਰਭ ਮਿਲਿਆ ਆਪਣਾ ਸੋ ਪੁਰਖ ਸੁਭਾਗਾ ਨਾਨਕ ਤਿਸ ਬਲੇਹਾਰਣ ਜਿਸ ਇਹ ਵਡਪਾਗਾ ਸਹ ਲੋਕ ਮਹੱਲਾ ਪੰਜਵਾਂ ਜਾਂ ਪਰ ਅੰਦਰ ਤਾਂ ਤਨ ਬਾਹਰ ਜਾਂ ਪਰ ਬਾਹਰ ਤਾਂ ਤਨ ਮਾਹਰ ਬਿਣ ਨਾਵੇ ਬਹੁ ਫੇਰ ਫਿਰਾਹਰ ਸਤ ਗੁਰ ਸੰਗ ਦਿਖਾਇਆ ਜਹਰ ਜਨ ਨਾਨਕ ਸੱਚੇ ਸੱਚ ਸਮਾਹਰ ਮਹੱਲਾ ਪੰਜਵਾਂ ਆਹਰ ਸਭ ਕਰਦਾ ਫਿਰੈ ਆਹਰ ਇੱਕ ਨਾ ਹੋਏ ਨਾਨਕ ਜਿਤ ਆਹਰ ਜਗ ਉਧਰੈ ਵਿਰਲਾ ਬੂਜੈ ਕੋਇ ਪੌੜੀ ਵੱਡੀ ਹੂੰ ਵੱਡਾ ਆਪਾਰ ਤੇਰਾ ਮਰਤਬਾ ਰੰਗ ਪਰੰਗ ਅਨੇਕ ਨਾ ਜਾਪਨ ਕਰ ਤਬਾ ਜੀਆ ਅੰਦਰ ਜੀਓ ਸਭ ਕਿਛ ਜਾਣ ਲਾ ਸਭ ਕਿਛ ਤੇਰੇ ਵਸ ਤੇਰਾ ਘਰ ਪੜਾ ਤੇਰੇ ਘਰ ਆਨੰਦ ਵਦਾਈ ਤੁਧ ਘਰ ਮਾਨ ਮਹੱਤਾ ਤੇਜ ਆਪਣਾ ਆਪ ਜਰ ਸਰਬ ਕਲਾ ਭਰਪੂਰ ਦਿਸੈ ਜਤ ਕਤਾਂ ਨਾਨਕ ਦਾਸ ਅੰਦਾਸ ਤੁਧ ਆਗੇ ਬਿਨ ਵਤਾ